ਸਤਿ ਸ਼੍ਰੀ ਅਕਾਲ ਜੀ। ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨਿਤ ਕਪੂਰ। ਸਾਡੇ ਨਾਲ ਨੇ ਜਗਦੀਪ ਸਿੰਘ ਬਰਾੜ, ਗੱਲਬਾਤ ਕਰ ਲੈਣੇ ਕਿਉਂਕਿ ਅੱਜ ਯੂਨਿਟੀ ਕਮੇਟੀ ਲੈ ਕੇ ਆਏ ਨੇ। ਯੂਨਿਟੀ ਕਮੇਟੀ ਦਾ ਮੰਤਵ ਕੀ ਹੈ ਇਹਨਾਂ ਤੋਂ ਪੁੱਛ ਲੈਣੇ। ਸਰ, ਤੁਸੀਂ ਯੂਨਿਟੀ ਕਮੇਟੀ ਲੈ ਕੇ ਆਏ ਹੋ, ਮੈਂਬਰ ਲੈ ਕੇ ਆਏ ਹੋ, ਉਹਨਾਂ ਮੈਂਬਰਾਂ ਦੇ ਵਿੱਚੋਂ ਸਭ ਤੋਂ ਉੱਪਰ ਜਿਹੜਾ ਨਾਂ ਬੀਬੀ ਜਗੀਰ ਕੌਰ ਦਾ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਰਖਾਸਤ ਕਰ ਚੁੱਕਿਆ ਕਿ ਉਹਨਾਂ ਨੇ ਪਾਰਟੀ ਦਾ ਅਨੁਸ਼ਾਸਨ ਭੰਗ ਕੀਤਾ। ਤੁਸੀਂ ਯੂਨਿਟੀ ਦੀ ਗੱਲ ਕਰ ਰਹੇ ਹੋ, ਮੰਤਵ ਕੀ ਹੈ ਇਸ ਕਮੇਟੀ ਦਾ? ਦੇਖੋ, ਪਿਛਲੇ ਦਿਨਾਂ ਵਿੱਚ ਜੋ ਜਗੀਰ ਕੌਰ ਜੀ ਦੇ ਖਿਲਾਫ ਅਪਸ਼ਬਦ ਵਰਤੇ ਗਏ ਔਰ ਉਹਨਾਂ ਨੂੰ ਪਾਰਟੀ ਚੋਂ ਐਕਸਪੈਲ ਕੀਤਾ ਗਿਆ, ਉਹ ਪਾਰਟੀ ਦੇ ਵਿਧਾਨ, ਪਾਰਟੀ ਦੀਆਂ ਟ੍ਰੈਡੀਸ਼ਨਸ, ਮਰਿਆਦਾਵਾਂ ਦੇ ਉਲਟ ਸਿਰਾ। ਇਸ ਕਰਕੇ ਅੱਜ ਅਸੀਂ ਇਹ ਸਾਰੇ ਵਿਅਕਤੀ ਜਿਨ੍ਹਾਂ ਦੇ ਨਾਮ ਹੈ ਅਨਾਊਂਸ ਕੀਤੇ ਆ, ਅਸੀਂ ਇਹ ਫੀਲ ਕਰਦੇ ਹਾਂ ਕਿ ਇਹ ਐਕਸ਼ਨ ਅਨਕਾਲਡ ਫੋਰ ਸੀਗਾ ਔਰ ਨਾਲ ਦੀ ਨਾਲ ਪਾਰਟੀ ਦੀ ਯੂਨਿਟੀ ਤੋਂ ਬਿਨਾਂ ਲੋਕ ਸਭਾ ਦੀਆਂ ਚੋਣਾਂ 'ਚ ਕੇਵਲ 11 ਮਹੀਨੇ ਰਹਿ ਗਏ ਨੇ। 11 ਮਹੀਨਿਆਂ 'ਚ ਤਾਂ 13 ਹਲਕਿਆਂ ਦੀ ਮਹੀਨਾ ਮਹੀਨਾ ਵੀ ਤਿਆਰੀ ਨਹੀਂ ਹੋ ਸਕਦੀ। ਵੀ ਹੈਵ ਟੂ ਸੀ ਥੱਲੇ ਲੋਕਾਂ ਦਾ ਕਿਹੜੇ ਕਿਹੜੇ ਇਸ਼ੂਜ਼ ਨੇ, ਮੁੱਦੇ ਨੇ, ਕਿਹੜੇ ਕਿਹੜੇ ਬੰਦੇ ਪਾਰਲੀਮੈਂਟ ਚੰਗੇ ਨੌਜਵਾਨ ਬੱਚੇ ਰਿਪ੍ਰੈਜ਼ੈਂਟ ਕਰਨ ਡਿਫਰੈਂਟ ਸਬਜੈਕਟਸ ਨੂੰ, ਸੋ ਦੈਟ ਪੰਜਾਬ ਦਾ ਜਿਹੜਾ ਪਾਰਲੀਮੈਂਟੇਰੀਅਨ ਹੈ, ਮੇ ਬੀ ਫਰੋਮ ਦੀ ਐਨੀ ਪਾਰਟੀ, ਲੇਕਿਨ ਉਹ ਪੰਜਾਬ ਦੇ ਵਡੇਰੇ ਹਿੱਤਾਂ 'ਚ ਉੱਥੇ ਗੱਲ ਕਰੇ। ਸੋ ਅਕਾਲੀ ਦਲ ਇਕੱਲੀ ਖੇਤਰੀ ਪਾਰਟੀ ਹੈ, ਅਤੇ ਜੇ ਅਕਾਲੀ ਦਲ ਇਕੱਲੀ ਖੇਤਰੀ ਪਾਰਟੀ ਹੈ ਇਹਨਾਂ ਤਿੰਨਾਂ ਦੇ ਮੁਕਾਬਲੇ, ਵੀ ਵੁੱਡ ਲਾਈਕ ਕਿ ਵੀ ਸ਼ੁੱਡ ਸੈਂਡ ਅ ਗੁੱਡ ਇਲਸਟ੍ਰੀਅਸ ਸਨ ਆਫ ਪੰਜਾਬ ਔਰ ਪੰਜਾਬ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਭੇਜੀਏ ਔਰ ਜਿੱਥੇ ਕਿਤੇ ਕੋਈ ਸਬਜੈਕਟਸ ਦੀ, ਜਿੱਥੇ ਜਿੱਥੇ ਕੋਈ ਮਿਡਲ ਏਜ, ਕੋਈ ਓਲਡ ਏਜ ਬੰਦਿਆਂ ਦੀ ਲੋੜ ਹੈ, ਉਹਨਾਂ ਨੂੰ ਵੀ ਯੂਟੀਲਾਈਜ਼ ਕਰੀਏ। ਸਰ, ਤੁਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹੋ, ਅਕਾਲੀ ਦਲ ਤੁਹਾਡੀ ਜਿਸ ਢੰਗ ਦੀ ਹੁਣ ਬੋਲੀ ਹੈ ਉਸ ਨੂੰ ਲੈ ਕੇ ਕਹਿ ਰਿਹਾ ਹੈ ਕਿ ਪਾਰਟੀ ਦਾ ਅਨੁਸ਼ਾਸਨ ਭੰਗ ਹੋ ਰਿਹਾ। ਤੁਹਾਨੂੰ ਡਿਸਪਲਿਨਰੀ ਕਮੇਟੀ ਜਿਹੜੀ ਹੈ ਨੋਟਿਸ ਭੇਜ ਰਹੀ ਹੈ, ਉਹ ਕਹਿੰਦੀ ਆ ਕੇ ਜਵਾਬ ਦਿਓ, ਸਪਸ਼ਟੀਕਰਨ ਤੁਹਾਡੇ ਤੋਂ ਮੰਗੇ ਜਾ ਰਹੇ, ਤੁਸੀਂ ਕਿਸ ਕਪੈਸਿਟੀ ਦੇ ਵਿੱਚ ਆ ਗੱਲਾਂ ਕਰ ਰਹੇ ਹੋ ਕਿ ਅਕਾਲੀ ਦਲ ਤੁਸੀਂ ਮਜ਼ਬੂਤ ਕਰੋਗੇ? ਮੈਂ ਉਹਨਾਂ ਨੂੰ ਜਵਾਬ ਦੇਤਾ, ਮਾਨਯੋਗ ਬਲਵਿੰਦਰ ਸਿੰਘ ਭੂੰਦੜ, ਮਾਨਯੋਗ ਪ੍ਰਧਾਨ ਸਾਹਿਬ, ਡਿਸਿਪਲਿਨਰੀ ਕਮੇਟੀ ਸਾਰਿਆਂ ਨੂੰ ਮੈਂ ਜਵਾਬ ਭੇਜਦਾ ਹੈਗਾ। ਮੈਂ ਜ਼ਾਤੀ ਕਿਸੇ ਤੇ ਕੋਈ ਹਮਲਾ ਇਹਨਾਂ ਸਮਿਆਂ ਦੇ ਵਿੱਚ ਨਹੀਂ ਕੀਤਾ। ਮੇਰਾ ਮਨੋਰਥ ਬਹੁਤ ਮੁਕੱਦਸ ਹੈ ਕਿ ਸਾਡੇ ਪੁਰਖੇ, ਸਾਡੇ ਵੱਡੇ ਵਡੇਰੇ, ਸਾਡੀਆਂ ਰੂਟਸ ਸਾਨੂੰ ਆਵਾਜ਼ਾਂ ਮਾਰ ਰਹੀਆਂ ਕਿ ਖੇਤਰੀ ਪਾਰਟੀ ਜ਼ਿੰਦਾ ਰਹਿਣੀ ਚਾਹੀਦੀ ਹੈ। ਇਹ ਦੇਸ਼ ਦੇ ਵਡੇਰੇ ਹਿੱਤਾਂ 'ਚ ਹੈ, ਕੰਟਰੀ ਨੂੰ ਬਹੁਤ ਚੈਲੰਜਸ ਨੇ। ਚਲੋ ਹੁਣ ਆਪਾਂ ਉਹ ਗੱਲ ਕਰਾਂਗੇ ਤਾਂ ਇਹ ਲੱਗਦਾ ਕਿ ਇੰਟਰਨੈਸ਼ਨਲ ਗੱਲ ਕਰ ਰਹੇ ਹਾਂ, ਲੇਕਿਨ ਜਿਸ ਪ੍ਰਕਾਰ ਚਾਈਨਾ ਦਾ ਵਰਤਾਰਾ, ਜਿਸ ਪ੍ਰਕਾਰ ਕੰਟਰੀਜ਼ ਦੇ ਵਿੱਚ ਡੈਮੋਕ੍ਰੇਸੀ ਨੂੰ ਔਰ ਇੱਕ ਕਹਿ ਲਓ ਇੱਕ ਵਨ ਵਨ ਮੈਨ ਰੂਲ ਡਿਕਟੇਟਰਸ਼ਿਪਸ ਆ ਰਹੀਆਂ, ਬਾਰਡਰ ਘਿਰ ਰਹੇ ਨੇ, ਇਸ ਕਰਕੇ ਪੰਜਾਬ ਉਸ ਸੰਦਰਭ ਦੇ ਵਿੱਚ ਬੜੀ ਮਹੱਤਤਾ ਰੱਖਦਾ ਹੈ ਕਿ ਇੱਥੋਂ ਦਾ ਪੋਲੀਟੀਕਲ ਸਿਸਟਮ, ਢਾਂਚਾ ਦੇਸ਼ ਦੇ ਵਡੇਰੇ ਹਿੱਤਾਂ ਵਿੱਚ ਔਰ ਖੇਤਰੀ ਪਾਰਟੀ ਦਾ ਮਜ਼ਬੂਤ ਰਹਿਣਾ ਬਹੁਤ ਜ਼ਰੂਰੀ ਹੈ। ਮੇਰਾ ਮਨੋਰਥ ਬਹੁਤ ਇਸ ਗੱਲੋਂ ਉੱਚਾ ਪਰਮਾਤਮਾ ਦੀ ਕਿਰਪਾ ਨਾਲ ਤੇ ਵੱਡਾ, ਇਸ ਕਰਕੇ ਉਹਦੀ ਉਹਦੀ ਰਜ਼ਾ 'ਚ ਰਹਿ ਕੇ ਮੈਂ ਗੱਲ ਕਰ ਰਿਹਾ। ਇਸ ਕਰਕੇ ਸ਼ਾਨਾ ਮੱਤਾ ਇਤਿਹਾਸ ਹੋਏ, ਉਸਨੂੰ ਇਹ ਕਿਹਾ ਜਾਏ ਕਿ ਇਸਨੂੰ ਹੁਣ ਜ਼ਿੰਦਾ ਰੱਖਣ ਦੀ ਲੋੜ ਪੈ ਗਈ ਹੈ, ਯਾਨੀ ਉਸਦੀ ਕੰਡੀਸ਼ਨ ਇਸ ਤਰ੍ਹਾਂ ਦੀ ਬਣ ਗਈ ਹੋਏ ਕਿ ਜ਼ਿੰਦਾ ਜਾਂ ਸਰਵਾਈਵ ਕਰਨ ਲਈ ਉਸਨੂੰ ਸਲਾਹਾਂ ਲੈਣੀਆਂ ਪੈ ਰਹੀਆਂ ਨੇ, ਤੇ ਇਸ ਕੰਡੀਸ਼ਨ ਲਈ ਜ਼ਿੰਮੇਵਾਰੀ ਕਿਸ ਦੀ ਹੈ, ਕਿਸ ਨੂੰ ਮੰਨਦੇ ਹੋ ਜ਼ਿੰਮੇਵਾਰ ਕਿ ਅੱਜ ਉਹ ਇਸ ਕੰਡੀਸ਼ਨ ਦੇ ਵਿੱਚ ਪਾਰਟੀ ਨੂੰ ਗਿਆ ਹੈ? ਗੁੱਡ ਕੁਐਸਚਨ, ਵੈਰੀ ਗੁੱਡ ਕੁਐਸਚਨ। ਪਹਿਲੀ ਮੀਟਿੰਗ ਜਦੋਂ ਹੋਈ ਚੋਣਾਂ ਹਾਰਨ ਤੋਂ ਬਾਅਦ, ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਰਪ੍ਰਸਤ ਨੇ ਉਹ ਆਏ ਮੀਟਿੰਗ 'ਚ, ਇੱਕੋ ਮੀਟਿੰਗ 'ਚ ਆਏ। ਉਸ ਤੋਂ ਬਾਅਦ ਮੈਂ ਉੱਥੇ ਬੋਲਦਿਆਂ, ਪਹਿਲੀ ਮੇਰੀ ਟਰਨ ਸੀ, ਮੈਂ ਕਿਹਾ ਵੀ ਇਹ ਕਲੈਕਟਿਵ ਰਿਸਪੋਂਸੀਬਿਲਿਟੀ ਹੈ, ਲੇਕਿਨ ਕਲੈਕਟਿਵ ਰਿਸਪੋਂਸੀਬਿਲਿਟੀ ਇਹ ਮੰਗ ਕਰਦੀ ਹੈ ਕਿ ਜਿਹੜੀ ਲੀਡਰਸ਼ਿਪ 50 ਸਾਲਾਂ ਤੋਂ ਪਾਰਟੀ ਦੇ ਉੱਪਰ ਹੈਰਾਕੀ ਦੇ ਉੱਤੇ ਰਾਜ ਕਰ ਰਹੀ ਹੈ, ਉਹ ਥੋੜਾ ਜਿਹਾ ਤਿਆਗ ਕਰ ਦੇਣ। ਔਰ ਪਰਿਵਾਰ, ਹਾਂ ਹਾਂ, ਮੇਰੇ ਉਹੀ ਉਹੀ ਸੀਗੇ ਨਾ ਅਹੁਦੇਦਾਰ, ਤਾਂ ਸਾਰਾ ਪ੍ਰਧਾਨ ਜਾਂ ਜੋ ਵੀ, ਤੁਸੀਂ ਤਿਆਗ ਕਰ ਦਿਓ। ਮੈਂ ਇਨਕਸ਼ਾਫ ਕੀਤਾ ਸੀ, ਮੈਂ ਕਿਹਾ ਆਹ ਜ਼ਿਮਨੀ ਚੋਣ ਸੰਗਰੂਰ ਦੀ ਉਹ ਜੋ ਹੋਈ ਨਹੀਂ ਸੀ, ਉਹ ਤੋਂ ਬਾਅਦ 'ਚ ਹੋਈ ਹੈ, ਮੈਂ ਕਿਹਾ ਹੋਣੀ ਹੈ ਕਿਉਂਕਿ ਸੀਐਮ ਬਣ ਚੁੱਕੇ ਸੀ ਭਗਵੰਤ ਸਿੰਘ ਮਾਨ ਔਰ ਉਹ ਸੀਟ ਖਾਲੀ ਹੋਣੀ ਸੀ। ਮੈਂ ਕਿਹਾ ਲਓ, ਐਸੇ ਲੋਕ ਸਭਾ ਦੀ ਜ਼ਿਮਨੀ ਚੋਣ 'ਚ ਅਗਰ ਤੁਸੀਂ ਅੱਜ ਤਿਆਗ ਕਰਦੇ ਹੋ, ਤੁਹਾਨੂੰ ਸਾਰਾ ਪੰਜਾਬ ਔਰ ਅਕਾਲੀ ਦਲ ਦਾ ਕਾਡਰ ਇਨਵਾਈਟ ਕਰੇਗਾ ਕਿ ਪਾਰਟੀ ਨੂੰ ਤਕੜਾ ਕਰੀਏ। ਔਰ ਮੇਰੀ ਉਹ ਭਵਿੱਖਬਾਣੀ ਅਗਰ ਅਮਲ ਕਰ ਲੈਂਦੇ ਤਾਂ ਅੱਜ ਇਹ ਸਥਿਤੀ ਨਹੀਂ ਹੋਣੀ ਸੀ। ਅੱਜ ਵਟ ਇਜ਼ ਦੀ ਇੰਪਰੂਵਮੈਂਟ ਇਨ ਅਕਾਲੀ ਦਲ? ਟੁਮਾਰੋ ਇਫ ਦੇਰ ਇਜ਼ ਇਲੈਕਸ਼ਨ ਸਮਵੇਅਰ, ਸਮ ਬਾਈ ਇਲੈਕਸ਼ਨ ਔਰ ਇਲੈਕਸ਼ਨ, ਅਸੀਂ 5ਵੇਂ ਨੰਬਰ ਤੇ ਆਏ ਹਾਂ, ਅਸੀਂ 5ਵੇਂ ਤੋਂ 6ਵੇਂ ਤੇ ਹੋਵਾਂਗੇ, 5ਵੇਂ ਤੋਂ 3ਜੇ ਤੇ 2ਜੇ ਤੇ ਤਾਂ ਹੋ ਨਹੀਂ ਸਕਦੇ। ਉਹਨੂੰ ਇੰਪਰੂਵ ਕਰਨਾ ਸਥਿਤੀ ਨੂੰ। ਕੋਈ ਮੇਰਾ ਮਨ ਖੁਸ਼ ਨਹੀਂ ਹੁੰਦਾ ਇਹ ਗੱਲ ਕਹਿ ਕੇ, ਲੇਕਿਨ ਇਟਸ ਅ ਫੈਕਟ ਦੈਟ ਵੀ ਸਟੂਡ ਨੰਬਰ 5 ਇਨ ਸੰਗਰੂਰ, ਤੇ ਹੁਣ ਅਸੀਂ ਗਾਂ ਕੀ ਕੀਤਾ ਹੈ, ਵਟ ਵੀ ਹੈਵ ਗਿਵਨ ਟੂ ਦਾ ਪੀਪਲ, ਵਟ ਨਿਊ ਪ੍ਰੋਗਰਾਮ, ਵਟ ਬੈਨੀਫਿਸ਼ਰੀ, ਜਿਹੜੀਆਂ ਲੋਕਾਂ ਦੀਆਂ ਗੱਲਾਂ ਹੋਣ ਆਉਣ ਵਾਲੇ ਭਵਿੱਖ ਵਿੱਚ ਬੈਨੀਫਿਟ ਉਹਨਾਂ ਨੂੰ ਦੇਣ ਪੰਜਾਬ ਨੂੰ, ਸਿਵਾਏ ਮੁਫਤਖੋਰੀ ਤੋਂ ਬਿਨਾਂ ਹੋਰ ਵੀ ਪੰਜਾਬ ਚਾਹੁੰਦਾ ਹੈ, ਪੰਜਾਬ ਅਮਨ ਚਾਹੁੰਦਾ ਹੈ, ਪੰਜਾਬ ਦਾ ਪੈਰਾਮਾਊਂਟ ਪੀਸ ਇਜ਼ ਦਾ ਪੈਰਾਮਾਊਂਟ ਇਸ਼ੂ,
ਉਹਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਕਾਲੀ ਦਲ ਹੈਜ਼ ਟੂ ਪਲੇ ਅ ਰੋਲ। ਜਿਹੜੀਆਂ ਗੱਲਾਂ ਅਕਾਲੀ ਦਲ ਦੇ ਲੀਡਰ ਆਖਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਜਦੋਂ ਪੁੱਛੋ ਸੁਖਬੀਰ ਸਿੰਘ ਬਾਦਲ ਬਾਰੇ ਜਾਂ ਪ੍ਰਕਾਸ਼ ਸਿੰਘ ਬਾਦਲ ਵਾਲੇ ਜਾਂ ਬਾਦਲ ਪਰਿਵਾਰ ਵਾਲੇ, ਉਹ ਕਹਿੰਦੇ ਨੇ ਕਿ ਪਾਰਟੀ ਦੇ ਵਰਕਰ ਹੀ ਚੁਣਦੇ ਨੇ ਪ੍ਰਧਾਨ। ਸੁਖਬੀਰ ਸਿੰਘ ਬਾਦਲ ਅਗਰ ਕੰਟੀਨਿਊ ਪ੍ਰਧਾਨ ਬਣੇ ਆ ਰਹੇ ਨੇ ਤੇ ਉਹ ਵੀ ਪਾਰਟੀ ਦੇ ਵਰਕਰਾਂ ਦੀ ਰਾਏ ਹੈ, ਉਹਨਾਂ ਦੀ ਮਨਜ਼ੂਰੀ ਹੈ। ਕਹਿੰਦੇ ਜੇਕਰ ਉਸਨੂੰ ਕੋਈ ਚੈਲੰਜ ਕਰਨਾ ਚਾਹੁੰਦਾ ਚੋਣ ਲੜ ਲੈ, ਕੋਈ ਦਿੱਕਤ। ਹਾਂ, ਗੁੱਡ ਕੁਐਸਚਨ ਹੈ ਉਹਨਾਂ ਦਾ। ਇਹ ਵੀ ਕੋਈ ਸਮਾਂ ਆ ਜਾਏਗਾ ਅਗਰ ਪਾਰਟੀ ਦਾ ਕੰਸਟੀਟਿਊਸ਼ਨ ਕਹਿੰਦਾ ਹੈ। ਮੇਰੇ ਖਿਆਲ ਅੱਜ ਦੀ ਪ੍ਰੈਸ ਕਾਨਫਰੰਸ ਦਾ ਸਭ ਤੋਂ ਇੰਪੋਰਟੈਂਟ ਸਵਾਲ ਤੁਸੀਂ ਮੈਂ ਤੋਂ ਬਾਹਰ ਪੁੱਛ ਰਹੇ ਹੋ, ਅਗਰ ਪਾਰਟੀ ਇਹ ਮਹਿਸੂਸ ਕਰੇਗੀ ਕਿ ਕੰਸਟੀਟਿਊਸ਼ਨ ਮੁਤਾਬਕ 30 ਬੰਦੇ ਡੈਲੀਗੇਟਸ 500 ਚੋਂ ਅਗਰ ਰੈਕੁਜ਼ੀਸ਼ਨ ਮੂਵ ਦਿੰਦੇ ਹੈ ਕਿ ਵੀ ਵਾਂਟ ਟੂ ਹੈਵ ਅ ਡੈਲੀਗੇਟ ਸੈਸ਼ਨ ਐਂਡ ਵੀ ਵਾਂਟ ਟੂ ਰਿਕਮੈਂਡ ਸਮਬਡੀਜ਼ ਨੇਮ ਐਜ਼ ਪ੍ਰੈਜ਼ੀਡੈਂਟ, ਉਹ ਇਲੈਕਸ਼ਨ ਲੜ ਲੇਗਾ। ਸੋ ਜਿਹਦੇ 'ਚ ਕੋਈ ਲੋਕਾਂ ਵੱਲੋਂ ਉਹਨੂੰ ਸਪੋਰਟ ਹੋਏਗੀ, ਅਕਾਲੀ ਦਲ ਨੂੰ ਔਨ ਪ੍ਰੋਗਰਾਮ ਇਸ਼ੂ ਬੇਸ ਸਪੋਰਟ ਹੋਏਗੀ, ਉਹ ਲੜ ਲੇਗਾ। ਲੜਨ ਦਿਓ ਫਿਰ, ਉਹ ਕੀ ਗੱਲ ਹੈ। ਈਵਨ ਵਰਕਿੰਗ ਜਿਹੜੀ ਕੋਰ ਕਮੇਟੀ ਹੈ, ਅਗਰ 6 ਬੰਦੇ ਲਿਖ ਕੇ ਦੇ ਦੇਣ ਕਿ ਚੋਣ ਜਿਹੜੀ ਹੈ ਹੋਵੇ ਪ੍ਰਧਾਨ ਦੀ, ਤਾਂ ਹੋ ਸਕਦੀ ਹੈ। ਦਿਸ ਇਜ਼ ਡੈਮੋਕ੍ਰੇਸੀ, ਲੈਟ ਇਟ ਹੈਪਨ। ਬੀਬੀ ਜਗੀਰ ਕੌਰ ਨੇ ਚੋਣ ਲੜਨ ਦਾ ਜਦੋਂ ਫੈਸਲਾ ਲਿੱਤਾ ਸੀ, ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਉਹ ਚੋਣ ਲੜਦੇ ਨਜ਼ਰ ਆਏ ਸੀ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ। ਤੁਸੀਂ ਪ੍ਰਧਾਨ ਖਿਲਾਫ ਚੋਣ ਲੜਨ ਦੀ ਗੱਲ ਕਰ ਰਹੇ ਹੋ, ਤੇ ਹੋ ਸਕਦਾ ਵੀ ਜਿਹੜੀ ਹੈ ਹਿੰਮਤ ਕਰੇ ਉਸ ਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਦਿੱਤਾ। ਮੈਂ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਕਿ ਇਟ ਇਜ਼ ਇਨ ਦਾ ਹੈਂਡਸ ਆਫ ਦਾ ਡੈਲੀਗੇਟਸ, ਕਿ ਅਗਰ ਡੈਲੀਗੇਟ ਚਾਹੁੰਦੇ ਹੈ ਚਾਹੁੰਗੇ ਤਾਂ ਦੇ ਕੇ ਉਨਕੇ ਵਾਰ ਰੈਕੁਜ਼ੀਸ਼ਨ ਮੂਵ। ਮੈਂ ਇਹ ਥੋੜੀ ਕਹਿ ਰਿਹਾ ਕਿ ਮੈਂ ਦੇਣਾ, ਆਲਦੋ ਆਈ ਐਮ ਅ ਡੈਲੀਗੇਟ। ਚੋਣ ਲੜਨ ਲਈ ਅਸੀਂ ਤਾਂ 4 ਮੁਕਤਸਰ ਦੇ ਡੈਲੀਗੇਟ ਹੈ, 3 ਅਸੀਂ ਹੈਗੇ ਉਹਦੇ ਚੋਂ। ਇਹ ਨਹੀਂ ਮੈਂ ਗੱਲ ਕਹਿ ਰਿਹਾ, ਮੇਰਾ ਕਹਿਣ ਦਾ ਮਤਲਬ ਪ੍ਰਧਾਨਗੀ ਵਾਲਾ ਕੋਈ ਮਸਲਾ ਨਹੀਂ ਗਾ। ਅਕਾਲੀ ਦਲ ਦੀ ਏਕਤਾ, ਲੋਕ ਸਭਾ ਦੀ ਚੋਣ ਚ ਪੰਜਾਬ ਦਾ ਰੈਲੇਵੈਂਸ ਵਧੇ, ਨਾਲ ਦੀ ਨਾਲ ਪੰਜਾਬ ਦਾ ਅਮਨ ਪੀਸ ਔਰ ਅਕਾਲੀ ਦਲ ਦੁਬਾਰਾ ਆਪਦੇ ਰੁਤਬੇ ਤੇ ਬੁਲੰਦੀ ਤੇ ਆਵੇ, ਦਿਸ ਇਜ਼ ਮਾਈ। ਇਹ ਮੁਮਕਿਨ ਹੋ ਪਾਊਗਾ ਬਾਦਲ ਪਰਿਵਾਰ ਦੇ ਰਹਿੰਦੇ? ਮੈਨੂੰ ਲੱਗਦਾ ਹੈ ਕਿ ਬਾਦਲ ਪਰਿਵਾਰ ਨੂੰ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਅਗਰ ਅਕਾਲੀ ਦਲ ਨੂੰ ਇਕੱਠਿਆਂ ਕਰਨਾ ਤਾਂ ਸਾਨੂੰ ਸਾਰੇ ਗਰੁੱਪਸ ਨੂੰ ਇਕੱਠੇ ਲੈ ਕੇ ਚੱਲਣਾ ਪਏਗਾ। ਵੀ ਹੈਵ ਟੂ ਮੂਵ ਟੁਗੇਦਰ। ਸਿੱਧੇ ਤੌਰ ਤੇ ਕਹਿੰਦੇ ਹੋ ਕਿ ਅਕਾਲੀ ਦਲ ਤੋਂ ਹੁਣ ਬਾਦਲ ਪਰਿਵਾਰ ਨੂੰ ਮੁਕਤੀ ਚਾਹੀਦੀ, ਯਾਨੀ ਮੁਕਤ ਕਰ ਦੇਣਾ। ਮੈਂ ਆਪਦੇ ਵੱਲੋਂ ਨਹੀਂ, ਮੈਂ ਇਹ ਸ਼ਬਦ ਕਿਉਂ ਕਹਾ, ਉਹਨਾਂ ਦੀ ਵੀ 55 ਵਰਿਆਂ ਦੀ ਸੇਵਾ ਹੈ। ਲੈਟ ਦਮ, ਬਟ ਟਾਈਮ ਕਮਸ, ਯੂ ਨੋ, ਦੇ ਟਾਈਮ ਕਮਸ ਵੈਨ ਯੂ ਹੈਵ ਟੂ ਸ਼ੋ ਮੈਗਨੈਨਿਮਿਟੀ, ਮੈਗਨੈਨਿਮਿਟੀ ਦੈਟ ਹੈਜ਼ ਨਾਟ ਬੀਨ ਸ਼ੋਨ। ਬਿਲਕੁਲ, ਦੇਖੋ ਜਗਮੀਤ ਸਿੰਘ ਬਰਾੜ ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਸ ਢੰਗ ਦੀ ਗੱਲ ਕਹਿੰਦੇ ਨਜ਼ਰ ਆ ਰਹੇ ਨੇ, ਹਾਲਾਂਕਿ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ 50 ਸਾਲਾਂ ਦਾ ਬਾਦਲ ਪਰਿਵਾਰ ਦੀ ਸੇਵਾ ਹੈ ਪਾਰਟੀ ਨੂੰ, ਲੇਕਿਨ ਹੁਣ ਸਮਾਂ ਆ ਗਿਆ ਕਿ ਉਹਨਾਂ ਨੂੰ ਤਿਆਗ ਕਰਨ ਦੀ ਲੋੜ ਹੈ, ਯਾਨੀ ਬਾਦਲ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਅੱਡ ਹੋਣਾ ਚਾਹੀਦਾ। ਇਸ ਤਰ੍ਹਾਂ ਦੀ ਗੱਲ ਜਗਮੀਤ ਸਿੰਘ ਬਰਾੜ ਜਿਹੜੇ ਨੇ ਗੱਲਾਂ ਗੱਲਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ, ਹਾਲਾਂਕਿ ਉਹਨਾਂ ਦੀ ਇਸ ਗੱਲ ਨੂੰ ਪਾਰਟੀ ਕਿਸ ਲਹਿਜ਼ੇ ਦੇ ਵਿੱਚ ਲੈਂਦੀ ਹੈ, ਹੁਣ ਆ ਵੇਖਣ ਵਾਲੀ ਗੱਲ ਰਹੂਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।